कह रहे हैं साडे पंजाब दे जिहड़े नौजवान सीगे उन्होंने नशेड़ी कहा जा रहा थी उन्होंने पर दिखाता बैरीकेडिंग चक चक के साइड से करते अज तुसी भी एक वक्री मिसाल पेश की है साइकलों से इत्थे पहुंचे। उम्र है जी थोड़ी? मेरी 67 साल जी। 67 साल की कोई दिक्कत तो नहीं आई जी साइकिल का? मतलब ही कोई नहीं, बहुत उत्साह मिले राह च संगा चलते तो जरूर थके होवे पर राह तो इन्ना क प्यार देख के इन्ना उत्साह देख के थकावट आई ही नहीं। बड़ा वधिया माहौल जी, सारी सारे दुख धोते साडे बच्चों के जिहड़े कहिंदे नशेड़ी है सारिया कौम सारे तरह के लोग सारे तबके इकट्ठे होके ये युद्ध शामिल ने। वो एवें मीडिया कही जाता लो जी सिखां दा कल्ले पंजाबियों दा नहीं, हर एक वर्ग का है, सारा वर्ग ही इकट्ठा। बाबा नानक दी की उपदेश सी? किरत करो, वंड के छको, नाम जपो। तुसीं सामने देख लो किरती किसान वंड के खा रहे सारे, कोई जात पात कोई सूबा कोई ऊंच नीच कोई है। बीजेपी ने तो जी शुरू तो ही कदे अतवादी कह दें, सानू कदे वक्खवादी कह दें, कदे माओवादी कह दें, अगे इन्होंने कई मोर्चे फेल कराए हैं पर यह मोर्चा नहीं फेल होने लगे। किसानी अंदोलन चल रहा है, किसान दिल्ली दियां सरहदां ते डटे हुए ने, सेंटर सरकार वालों जो काले कानून पास किए गए ने उन्होंने रद्द करवाने लई, जिथे जदों ये संघर्ष शुरू होया पंजाब तो ट्रालिया के काफले दिल्ली वाल रवाना होए तो रस्ते हरियाणे की खट्टड़ सरकार ने उन्होंने रोकने लई बड़े बड़े बैरीकेडिंग किए गए ते खड्डे भी पट्टे गए सड़कों ते पंजाब के नौजवानों ने बैरीकेडिंग ट्राले मिट्टी के भरे हुए धक धक के साइड पर कर दिते ते दिल्ली दी सरहदां ते आके बैठ गए। जिथे नौजवानों की सिफत हो रही है उत्थे साडे बजुर्ग भी किसी नालों घट नहीं, असी थोनू दिखा रहे हैं तस्वीरां। ये बजुर्ग ने जो पटियाले तो इत्थे दिल्ली मोर्चे दे विच साइकलां ते पहुंचे ने, असी जरूर गल करांगे इन्हां नाल। हाँ जी, की नाम है जी अपना? मेरा नाम अमरजीत सिंह दुलटा जी, मैं रिटायर्ड चीफ इंजीनियर पंजाब इरीगेशन ते हुण मैं खेती करवाउणा जी। तुसीं किस तरह एक वक्खरा ही उपराला जी साइकलों पर पहुँचे हो, कह रहे ने साडे पंजाब दे जिहड़े नौजवान सीगे उन्होंने नशेड़ी कहा जा रहा थी उन्होंने पर दिखाता बैरीकेडिंग चक चक के साइड पर करते अज तुसीं भी एक वक्खरी मिसाल पेश की है साइकलों पर इत्थे पहुँचे। इस तरह जी इस जिहड़ा एजिटेशन चल रहा है इहनू उत्साहित करन वास्ते इहनू होर नवीं सेध देण वास्ते और जिन्ने साडे वीर किसान वीर या दूजे तबके के लोग ने ਉਹ ਦੇਖ ਕੇ ਹੋਰ ਉਤਸ਼ਾਹਿਤ ਹੋਣਗੇ ਅਤੇ ਇੱਥੇ ਮੋਰਚੇ 'ਚ ਆਉਣਗੇ ਤਾਂ ਕਿ ਮੋਰਚੇ 'ਚ ਸਾਨੂੰ ਕਾਮਯਾਬੀ ਮਿਲੇਗੀ। ਕਿੰਨੀ ਉਮਰ ਹੈ ਜੀ ਤੁਹਾਡੀ? ਮੇਰੀ 67 ਸਾਲ ਦੀ। 67 ਸਾਲ ਦੀ ਕੋਈ ਦਿੱਕਤ ਤਾਂ ਨਹੀਂ ਆਈ ਜੀ ਸਾਈਕਲ 'ਚ? ਮਤਲਬ ਵੀ ਕੋਈ ਨਹੀਂ, ਬਹੁਤ ਉਤਸ਼ਾਹ ਮਿਲਿਆ ਰਾਹ 'ਚ ਸੰਗਾ ਚੱਲਦੇ ਤਾਂ ਜ਼ਰੂਰ ਥੱਕੇ ਹੋਵਾਂਗੇ ਪਰ ਰਾਹ 'ਚ ਤਾਂ ਇੰਨਾ ਕੁ ਪਿਆਰ ਦੇਖ ਕੇ ਇੰਨਾ ਉਤਸ਼ਾਹ ਦੇਖ ਕੇ ਥਕਾਵਟ ਆਈ ਹੀ ਨਹੀਂ। ਕੱਲ੍ਹ 9 ਵਜੇ ਚੱਲੇ ਸੀ, ਪਰਸੋਂ ਕੱਲ੍ਹ ਅਸੀਂ 11 ਵਜੇ ਪਹੁੰਚ ਗਏ, 3 ਘੰਟੇ ਅਸੀਂ ਰੈਸਟ ਕੀਤਾ ਕਰਨਾਲ। ਅਤੇ ਕਿਸ ਤਰ੍ਹਾਂ ਲੱਗ ਰਿਹਾ ਇੱਥੇ ਆ ਕੇ, ਕੀ ਅਨੁਭਵ ਹੋ ਰਿਹਾ? ਬੜਾ ਵਧੀਆ ਮਾਹੌਲ ਜੀ, ਸਾਰੀ ਸਾਰੇ ਦੁੱਖ ਧੋਤੇ ਸਾਡੇ ਬੱਚਿਆਂ ਦੇ ਜਿਹੜੇ ਕਹਿੰਦੇ ਨਸ਼ੇੜੀ ਹੈ ਸਾਰੀਆਂ ਕੌਮਾਂ ਸਾਰੇ ਤਰ੍ਹਾਂ ਦੇ ਲੋਕ ਸਾਰੇ ਤਬਕੇ ਇਕੱਠੇ ਹੋ ਕੇ ਇਹ ਯੁੱਧ ਸ਼ਾਮਿਲ ਨੇ। ਉਹ ਐਵੇਂ ਮੀਡੀਆ ਕਹੀ ਜਾਂਦਾ ਲਓ ਜੀ ਸਿੱਖਾਂ ਦਾ ਇਕੱਲੇ ਪੰਜਾਬੀਆਂ ਦਾ ਨਹੀਂ, ਹਰ ਇੱਕ ਵਰਗ ਦਾ ਹੈ, ਸਾਰਾ ਵਰਗ ਹੀ ਇਕੱਠਾ। ਹੁਣ ਜੇ ਦੇਖਿਆ ਜਾਵੇ ਕਹਿ ਰਹੇ ਨੇ ਬਾਹਰਲੀਆਂ ਕੰਟਰੀਆਂ ਤੋਂ ਫੰਡਿੰਗ ਆ ਰਹੀ ਆ, ਉਹ ਦੇਸ਼ ਵਿਰੋਧੀ ਤਾਕਤਾਂ ਨੇ ਜਿਹੜੀਆਂ ਕਿਸਾਨੀ ਅੰਦੋਲਨ ਨੂੰ ਫੰਡ ਭੇਜ ਰਹੀਆਂ ਨੇ, ਕੀ ਕਹੇਂਗੇ ਉਹ? ਇਹੋ ਜਿਹੀ ਕੋਈ ਗੱਲ ਨਹੀਂ ਜੀ, ਲੋਕ ਆਪ ਹੀ ਇਕੱਠੇ ਕਰ ਰਹੇ ਆ। ਅੱਜ ਵੀ ਮੈਨੂੰ ਅਮੈਰੀਕਾ ਤੋਂ ਮੇਰਾ ਕਜ਼ਨ ਬਾਹਰ ਸੀ, ਉਹਦਾ ਆਇਆ ਸੀ ਸੁਨੇਹਾ, ਕਹਿੰਦਾ ਬਾਈ ਜੀ ਤੁਸੀਂ ਮੋਰਚੇ ਦੇ ਅੱਗੇ ਲੱਗੋ, ਜਿੰਨਾ ਫੰਡ ਕਹੋਗੇ ਦੇਵਾਂਗੇ ਮੈਂ, ਸਾਨੂੰ ਕੋਈ ਫੰਡ ਦੀ ਲੋੜ ਨਹੀਂ, ਇੱਥੇ ਫੰਡ ਬਹੁਤ ਹੈ, ਸਾਡੇ ਆਪ ਹੀ ਕਿਸਾਨ ਵੀ ਇਕੱਠਾ ਕਰ ਰਹੇ ਆ, ਲੰਗਰ ਥਾਂ ਥਾਂ ਲੱਗੇ ਹੋਏ ਆ, ਸੇਵਾ ਭਾਵਨਾ ਚੱਲ ਰਹੀ ਹੈ, ਪਾਠ ਚੱਲ ਰਹੇ ਹੈ। ਇਹੋ ਜਿਹਾ ਮਾਹੌਲ ਤਾਂ ਮੇਰਾ ਖਿਆਲ ਕੋਈ ਬੜੇ ਕਿਸਮਤ ਵਾਲੇ ਨੂੰ ਦਿਖੇਗਾ। ਜਿੱਦਾਂ ਸਰਕਾਰਾਂ ਕਹਿ ਰਹੀਆਂ ਨੇ ਵੀ ਕਾਨੂੰਨ ਚੰਗੇ ਨੇ, ਕਿਸਾਨਾਂ ਦੇ ਹਿੱਤ 'ਚ ਨੇ, ਆਮਦਨ ਦੁੱਗਣੀ ਹੋ ਜੂਗੀ, ਕੀ ਕਹੇਂਗੇ ਤੁਸੀਂ? ਵੇਖੋ ਮੈਂ ਇੱਕ ਗੱਲ ਦਾ ਹਾਮੀ ਮਤਲਬ ਮੈਂ ਯਕੀਨ ਕਰਦਾ, ਸਰਕਾਰ ਹੁੰਦੀ ਹੈ ਜਿਹੜੀ ਮਾਂ ਬਾਪ ਹੁੰਦੀ ਹੈ, ਅਸੀਂ ਉਹਦੇ ਬੱਚੇ ਹਾਂ ਅਜੇ, ਹਾਲਾਂਕਿ ਬੱਚਿਆਂ ਨੇ ਹੀ ਸਰਕਾਰ ਚੁਣੀ ਸੀ ਜਦੋਂ ਵੋਟਾਂ ਪਈਆਂ ਸੀ। ਦੇਖੋ ਉਹ ਕਨਵਿੰਸ ਨਹੀਂ ਕਰਾ ਸਕੇ ਸਾਡੇ ਕਿਸਾਨਾਂ ਨੂੰ, ਇਹਦਾ ਮਤਲਬ ਨੁਕਸ ਤਾਂ ਹੈ ਨਾ। ਸਭ ਤੋਂ ਪਹਿਲਾਂ ਤਾਂ ਟੈਕਨੀਕਲ ਫਾਲਟ ਜਿਹੜਾ ਹੈਗਾ, ਇਹ ਜਿਹੜਾ ਫੂਡ ਗ੍ਰੇਨ ਹੈ ਇਹ ਕਨਕਰੰਟ ਲਿਸਟ 'ਚ ਨਹੀਂ ਆਉਂਦਾ, ਇਹ ਸੈਂਟਰ ਦੇ ਕੋਈ ਕਾਨੂੰਨ ਨਹੀਂ ਪਾਸ ਕਰ ਸਕਦਾ, ਇਹ ਸਟੇਟ ਸਬਜੈਕਟ ਹੈ। ਸੋ ਬੇਸਿਕਲੀ ਤਾਂ ਉਹਨੂੰ ਵਿਦਡਰਾ ਕਰਕੇ ਮੋਦੀ ਸਾਹਿਬ ਨੂੰ ਸਾਰੇ ਜਿੰਨੇ ਵੀ ਇਹਦੇ ਸਟੇਕ ਹੋਲਡਰ ਹੈ
ਉਹ ਸਾਰਿਆਂ ਨਾਲ ਸਲਾਹ ਕਰਕੇ ਬੇਸ਼ੱਕ ਨਵੇਂ ਕਾਨੂੰਨ ਲਿਆਉਣ ਜੇ ਕਿਸਾਨਾਂ ਵਾਸਤੇ ਚੰਗੇ ਹੋਣਗੇ ਜ਼ਰੂਰ ਕਿਸਾਨ ਅਸੈਪਟ ਕਰਨਗੇ ਪਰ ਅੱਜ ਮੁਤਾਬਕ ਤਾਂ ਇਹ ਹੈ ਉਹ ਅਡਾਨੀ ਅਮਾਨੀ ਉਹ ਸਾਰੇ ਸਟੋਰ ਕਰਨਗੇ ਸਟੋਰੇਜ ਦੀ ਕਿਉਂਕਿ ਅਸੈਂਸ਼ਲ ਕਮਿਊਨਿਟੀ ਐਕਟ ਚੱਕਤਾ ਸੋ ਇਸ ਕਰਕੇ ਹੁਣ ਤਾਂ ਇਹਨਾਂ ਨੂੰ ਵਿਡਰਾ ਕਰਕੇ ਨਵੇਂ ਰੀਕਨਸਿਡਰ ਕਰ ਲੈਣ ਜੇ ਬਣਾਉਣੇ ਹੈ ਨਹੀਂ ਤਾਂ ਇਹ ਮੇਰਾ ਖਿਆਲ ਇਹ ਮੋਰਚਾ ਨਹੀਂ ਹਟਣ ਲੱਗਿਆ ਇਹ ਦੇਖੋ 1906 'ਚ ਐਡਾ ਹੀ ਵੱਡਾ ਕਿਸਾਨ ਮੋਰਚਾ ਲੱਗਿਆ ਸੀ ਅੰਗਰੇਜ਼ ਸਰਕਾਰ ਦੇ ਉਲਟ ਸਾਹਿਬ ਭਗਤ ਸਿੰਘ ਦੇ ਫਾਦਰ ਅਤੇ ਚਾਚਾ ਜੀ ਨੇ ਉਹ ਮੋਰਚਾ ਲੀਡ ਕੀਤਾ ਸੀ ਅਤੇ ਉਹ ਮੋਰਚਾ 9 ਮਹੀਨੇ ਚੱਲਿਆ ਸੀ 9 ਮਹੀਨੇ ਚੱਲ ਕੇ ਉਹਨੂੰ ਸਫਲਤਾ ਮਿਲੀ ਸੀ ਸੋ ਇਹ ਤਾਂ ਇੱਥੇ ਦ੍ਰਿੜ ਹੈ ਸਾਡਾ ਕਿਸਾਨ ਸਾਡਾ ਵੀਰ ਸਾਰੇ ਦ੍ਰਿੜ ਹੈ ਵੀ ਅਸੀਂ ਇਹਦਾ ਕੋਈ ਨਾ ਕੋਈ ਹੱਲ ਕਰਾ ਕੇ ਜਾਵਾਂਗੇ ਬੀਜੇਪੀ ਦੇ ਆਗੂ ਨੇ ਆਰ ਪੀ ਸਿੰਘ ਉਹਨਾਂ ਨੇ ਕਿਹਾ ਹੈ ਬਈ ਜਿਹੜੇ ਕਿਸਾਨ ਨੇ ਰੋਡ ਰੋਕੀ ਬੈਠੇ ਨੇ ਆਮ ਜਨਤਾ ਨੂੰ ਦਿੱਕਤ ਆ ਰਹੀ ਹੈ ਇਹਨਾਂ ਨੂੰ ਜਨਤਾ ਬਾਰੇ ਸੋਚਣਾ ਚਾਹੀਦਾ ਕੀ ਕਹੇਂਗੇ ਬਿਲਕੁਲ ਰਾਹ ਖੁੱਲ੍ਹੇ ਹੈ ਜੀ ਕਿਸੇ ਜਨਤਾ ਦੇ ਅਸੀਂ ਕੱਲ੍ਹ ਦੇ ਪਰਸੋਂ ਦੇ ਇੱਥੇ ਹਾਂ ਜਨਤਾ ਨਾਲ ਸਾਡਾ ਆਮ ਵਿਚਾਰ ਵਟਾਂਦਰਾ ਜਦੋਂ ਤੁਸੀਂ ਪ੍ਰੈਸ ਵਾਲੇ ਕਰਦੇ ਹੋ ਮੈਨੂੰ ਵੀ ਸ਼ੌਕ ਹੈ ਕਿਸੇ ਬੰਦੇ ਨੇ ਕੋਈ ਰਿਜਲਟ ਨਹੀਂ ਪੇਸ਼ ਕੀਤਾ ਰਾਦਰ ਮੈਂ ਤਾਂ ਇੱਥੇ ਆ ਕੇ ਹੈਰਾਨ ਹੋ ਗਿਆ ਇੱਥੋਂ ਦੇ ਜਿਹੜੇ ਲੋਕਲ ਵਾਸੀ ਹੈ ਉਹ ਵੀ ਆ ਕੇ ਇੱਥੇ ਲੰਗਰ ਛਕ ਰਹੇ ਹੈ ਸਮਝਣਾ ਫਿਰ ਸੇਵਾ ਦੇਖੋ ਇੱਥੇ ਕੋਈ ਇਹੋ ਜਿਹੀ ਗੱਲ ਨਹੀਂ ਹੈ ਇਹ ਗਲਤ ਕਹਿ ਉਹ ਬੀਜੇਪੀ ਨੇ ਤਾਂ ਜੀ ਸ਼ੁਰੂ ਤੋਂ ਹੀ ਕਦੇ ਅੱਤਵਾਦੀ ਕਹਿ ਦਿੰਦੇ ਸਾਨੂੰ ਕਦੇ ਵੱਖਵਾਦੀ ਕਹਿ ਦਿੰਦੇ ਆ ਕਦੇ ਮਾਓਵਾਦੀ ਕਹਿ ਦਿੰਦੇ ਆ ਅੱਗੇ ਇਹਨਾਂ ਨੇ ਕਈ ਮੋਰਚੇ ਫੇਲ ਕਰਾਏ ਆ ਪਰ ਇਹ ਮੋਰਚਾ ਨਹੀਂ ਫੇਲ ਹੋਣ ਲੱਗਿਆ ਇਹਨੂੰ ਸੰਘਰਸ਼ ਨੂੰ ਢਾਹ ਲਾਉਣ ਲਈ ਕੁਝ ਸ਼ਰਾਰਤੀ ਅੰਸਰ ਵੀ ਵਿੱਚ ਭੇਜੇ ਜਾਂਦੇ ਨੇ ਕਿੱਦਾਂ ਲੱਗਦਾ ਤੁਹਾਨੂੰ ਉਹ ਸਾਡੇ ਲੋਕ ਬੜੇ ਇੱਥੇ ਬੜੇ ਤਰੀਕੇ ਨਾਲ ਦੇਖ ਰਹੇ ਆ ਜੀ ਔਰ ਜਿਹੜਾ ਸ਼ਰਾਰਤੀ ਅੰਸਰਾਂ ਨੂੰ ਫੜ ਵੀ ਰਹੇ ਆ ਪੁਲਿਸ ਕੋਲ ਹਵਾਲੇ ਵੀ ਕਰ ਰਹੇ ਆ ਬਾਕੀ ਜਦੋਂ ਐਡਾ ਵੱਡਾ ਐਜੀਟੇਸ਼ਨ ਹੋਵੇ ਕੱਲਾਂ ਤਾਂ ਹੋਇਆ ਹੀ ਕਰਦੀਆਂ ਸਰਕਾਰਾਂ ਕਰਿਆ ਹੀ ਕਰਦੀਆਂ ਜੀ ਹਰਿਆਣਾ ਪੁਲਿਸ ਵੱਲੋਂ ਜੋ ਵੀ ਕਿਸਾਨ ਪਹੁੰਚ ਰਹੇ ਨੇ ਜੈਪੁਰ ਰੋਡ ਦੇ ਉੱਤੇ ਧਰਨੇ ਪ੍ਰਦਰਸ਼ਨ 'ਚ ਉਹਨਾਂ ਨੂੰ ਗ੍ਰਿਫਤਾਰ ਕੀਤਾ ਜਾ ਰਿਹਾ ਉਹਨਾਂ ਨੂੰ ਤੰਗ ਪਰੇਸ਼ਾਨ ਕੀਤਾ ਜਾ ਰਿਹਾ ਜਿਨ੍ਹਾਂ ਦੇ ਟਰੈਕਟਰਾਂ 'ਤੇ ਕਿਸਾਨੀ ਅੰਦੋਲਨ ਦੇ ਝੰਡੇ ਲੱਗੇ ਹੋਏ ਨੇ ਕੀ ਕਹੇਂਗੇ ਇਹ ਖੱਟਰ ਸਾਹਿਬ ਨੇ ਜੀ ਜਦੋਂ ਅਸੀਂ ਪੰਜਾਬ ਕੰਨੀਓ ਆਏ ਸੀ ਹਰਿਆਣੇ ਦੇ ਕਿਸਾਨ ਆਏ ਸੀ ਉਦੋਂ ਵੀ ਅੱਤਵਾਦੀ ਵੱਖਵਾਦੀ ਕਿਹਾ ਸੀ ਜਦੋਂ ਸਰਕਾਰ ਨੂੰ ਖਤਰਾ ਪਿਆ ਹੁਣ ਚੁੱਪ ਕਰਕੇ ਬਹਿ ਗਏ ਉੱਥੋਂ ਦੀ ਪੁਲਿਸ ਦੀ ਮਜਬੂਰੀ ਹੈ ਹਰਿਆਣਾ ਪੁਲਿਸ ਨੇ ਸੰਗਾਂ ਸਾਡੀ ਜਿੰਨੀ ਮਦਦ ਕੀਤੀ ਨਾ ਜੀ ਇਸ ਐਜੀਟੇਸ਼ਨ ਜਦੋਂ ਅਸੀਂ ਆ ਰਹੇ ਸੀ ਇੱਧਰ ਨੂੰ ਕਿਸੇ ਪੁਲਿਸ ਨੇ ਨਹੀਂ ਕੀਤੀ ਕਿਉਂਕਿ ਉਹ ਵੀ ਕਿਸਾਨ ਦੇ ਬੱਚੇ ਹੈ ਸੋ ਇਸ ਕਰਕੇ ਕੋਈ ਗੱਲ ਨਹੀਂ ਸਰਕਾਰਾਂ ਕਰਦੀਆਂ ਹੁੰਦੀਆਂ ਜੀ ਇੰਨਾ ਕੁ ਤਾਂ ਸਹਿਣਾ ਹੀ ਪਊਗਾ ਕੱਲ੍ਹ ਨੂੰ ਸਾਨੂੰ ਫੜ ਲੈਣ ਅਸੀਂ ਵੀ ਤਿਆਰ ਹਾਂ ਕੀ ਲੱਗਦਾ ਇੱਥੋਂ ਕੀ ਖੱਟ ਕੇ ਜਾਵਾਂਗੇ ਜਦੋਂ ਵਾਪਸ ਜਾਵਾਂਗੇ ਕੀ ਖੱਟ ਕੇ ਜਾਵਾਂਗੇ ਜਿੱਦਾਂ ਸਾਡੇ ਪਿੰਡਾਂ ਦੇ ਵਿੱਚ ਸੀਗਾ ਕਾਰਡ ਹੋਏ ਹੋਏ ਸੀਗੇ ਲੋਕ ਅੱਜ ਇੱਕ ਹੋ ਗਏ ਨੇ ਹਰਿਆਣਾ ਵੀ ਕਹਿ ਰਿਹਾ ਪੰਜਾਬ ਮੇਰਾ ਵੱਡਾ ਭਰਾ ਹੈ ਕੀ ਖੱਟ ਕੇ ਜਾਵਾਂਗੇ ਕੀ ਲੱਗਦਾ ਦੇਖੋ ਜੀ ਸਭ ਤੋਂ ਵੱਡਾ ਇਸ ਅੰਦੋਲਨ ਦਾ ਸਭ ਤੋਂ ਵੱਡਾ ਜਿਹੜਾ ਗੱਲ ਹੈ ਉਹ ਹੈ ਕਿ ਸਾਰਾ ਭਾਈਚਾਰਾ ਇਕੱਠਾ ਹੋ ਗਿਆ ਹਰਿਆਣਾ ਪੰਜਾਬ 'ਚ ਕੋਈ ਫਰਕ ਨਹੀਂ ਹਾਲਾਂਕਿ ਸਰਕਾਰ ਹਰਿਆਣੇ ਦੀ ਪਾੜਨ ਦੀ ਕੋਸ਼ਿਸ਼ ਕਰਦੀ ਹੈ ਪਰ ਬਿਲਕੁਲ ਨਹੀਂ ਦੂਜੀ ਗੱਲ ਜਿਹੜੀ ਖੱਟਣ ਵਾਲੀ ਗੱਲ ਹੈ ਜੋ ਸ਼ਹਾਦਤਾਂ ਸਾਡੇ ਕਿਸਾਨ ਵੀਰਾਂ ਨੇ ਮਾਵਾਂ ਨੇ ਭੈਣਾਂ ਨੇ ਬੱਚਿਆਂ ਨੇ ਪਾਈਆਂ ਜਿਹੜੇ ਇੱਥੇ ਸ਼ਹੀਦ ਹੋਏ ਆ ਉਹਨਾਂ ਦੀ ਸ਼ਹਾਦਤ ਵਿਰਥੀ ਨਹੀਂ ਜਾਊਗੀ ਇਹ ਤਾਂ ਮੇਰਾ ਦ੍ਰਿੜ ਇਹ ਵਿਸ਼ਵਾਸ ਹੈ ਵਾਹਿਗੁਰੂ ਉਹ ਸ਼ਹਾਦਤਾਂ ਨੂੰ ਕਦੇ ਵੀ ਵਿਰਥਾ ਨਹੀਂ ਜਾਣਦੇ ਸਾਡੇ ਨਾਲ ਹੋਰ ਵੀ ਨੇ ਹਾਂਜੀ ਕੀ ਨਾਮ ਹੈ ਜੀ ਆਪਣਾ ਮੈਂ ਜੀ ਬਲਬੀਰ ਸਿੰਘ ਬਿਲਿੰਗ ਪੇਸ਼ੇ ਵਜੋਂ ਵਕੀਲ ਹੈ ਜੀ ਮੇਰਾ ਪਟਿਆਲੇ ਲਾਗੇ ਪਿੰਡ ਹੈ ਮੈਂ ਉੱਥੋਂ ਖੇਤੀ ਵੀ ਕਰਦਾ ਜੀ ਅਤੇ ਨੰਬਰਦਾਰ ਹਾਂ ਪਿੰਡ ਦਾ ਤੁਸੀਂ ਇੱਕ ਵੱਖਰਾ ਉਪਰਾਲਾ ਕੀਤਾ ਜੀ ਨੌਜਵਾਨਾਂ ਨੂੰ ਨਸ਼ੇੜੀ ਕਿਹਾ ਜਾ ਰਿਹਾ ਸੀ ਉਹਨਾਂ ਨੇ ਮਿਸਾਲ ਕਾਇਮ ਕਰਤੀ ਬੈਰੀਗੇਟਿੰਗ ਤੋੜ 'ਤੇ ਸਰਕਾਰ ਦੇ ਜੋ ਲੱਗੇ ਹੋਏ ਸੀਗੇ ਹੱਥਾਂ ਨਾਲ ਚੱਕ ਚੱਕ ਕੇ ਸਾਈਡ 'ਤੇ ਕਰਤੇ ਨੇ ਪਰ ਤੁਸੀਂ ਸਾਡੇ ਬਜ਼ੁਰਗੋਂ ਅੱਜ ਸਾਈਕਲਾਂ 'ਤੇ ਪਹੁੰਚੇ ਹੋ ਇਹ ਇੱਕ ਵੱਖਰੀ ਮਿਸਾਲ ਆ ਕੀ ਕਹੇਂਗੇ ਮਿਸਾਲ ਤਾਂ ਤੁਸੀਂ ਕਹਾਵਤ ਨਾਲ ਕਹਿੰਦੇ ਵੇਅਰ ਦਿਸ ਵਿਲ ਦੇਅਰ ਇਜ਼ ਅ ਵੇ ਜਿਹੜੀ ਡਿਟਰਮੀਨੇਸ਼ਨ ਹੌਂਸਲਾ ਕਿਤੇ ਅੱਗੇ ਕੋਈ ਚੀਜ਼ ਨਹੀਂ ਅੜੀ ਜੀ ਇਹ ਜਿਹੜੀ ਹਿੰਮਤ ਸਾਡੇ ਕਿਸਾਨ ਭਰਾਈਆਂ ਨੂੰ ਦਿਖਾਈ ਹੈ ਪਹਿਲਾਂ ਤੁਹਾਨੂੰ ਸਾਨੂੰ ਦੱਸਿਆ ਉਹ ਮੁੱਦੇ ਅਲੱਗ ਨੇ ਖੇਤੀ ਵਾਲੇ ਕਾਨੂੰਨਾਂ ਵਾਲੇ ਸਦੀਆਂ ਤੋਂ ਅੰਗਰੇਜ਼ਾਂ ਵੇਲੇ ਤੋਂ ਮੁਗਲਾਂ ਵੇਲੇ ਤੋਂ ਹੁਣ ਤੋਂ ਚੱਲਦੇ ਆ ਰਿਹਾ ਜੇ ਤੁਸੀਂ ਪੁੱਛਿਆ ਖੱਟੀ ਬਾਬਾ ਨਾਨਕ ਦੀ ਇੱਥੇ ਰੂਹ ਪ੍ਰਗਟ ਹੋਈ ਹੈ ਇਹ ਕਿਸਾਨਾਂ 'ਚ ਬਾਬਾ ਨਾਨਕ ਦੀ ਕੀ ਉਪਦੇਸ਼ ਸੀ ਕਿਰਤ ਕਰੋ ਵੰਡ ਕੇ ਛਕੋ ਨਾਮ ਜਪੋ ਤੁਸੀਂ ਸਾਹਮਣੇ ਦੇਖ ਲਓ ਕਿਰਤੀ ਕਿਸਾਨ ਵੰਡ ਕੇ ਖਾ ਰਹੇ ਨੇ ਸਾਰਿਆਂ ਕੋਈ ਜਾਤ ਪਾਤ ਕੋਈ ਸੂਬਾ ਕੋਈ ਉੱਚ ਨੀਚ ਕੋਈ ਹੈ ਕਿਸਾਨ ਇਹ ਨਹੀਂ ਇਕੱਲਾ ਜੱਟ ਹੈ ਕਿਸਾਨ ਹਰੀਜਨ ਵੀ ਖੇਤੀ ਕਰ ਰਿਹਾ ਰਾਜਪੂਤ ਵੀ ਕਰ ਰਿਹਾ ਕੰਬੋਲ ਵੀ ਕਰ ਰਿਹਾ ਗੁੱਜਰ ਵੀ ਸਾਰੇ ਖੇਤੀ ਕਰ ਰਿਹਾ ਕੋਈ ਜਾਤ ਪਾਤ ਨਹੀਂ ਉਸ ਬਾਬੇ ਨਾਨਕ ਦੀ ਅਸਲੀ ਬਾਣੀ ਦਾ ਇੱਥੇ ਪ੍ਰਚਾਰ ਹੋ ਕੇ ਬਾਬਾ ਨਾਨਕ ਦੀ ਰੂਹ ਪ੍ਰਗਟ ਹੋ ਗਈ ਲੋਕਾਂ ਦੇ ਵਿੱਚ ਕਿਸਾਨਾਂ 'ਚ ਸਰਕਾਰ ਨੇ ਜ਼ੋਰ ਲਾ ਲਈ ਸਾਡੇ ਸਿਆਸੀ ਲੀਡਰਾਂ ਨੇ ਧਾਰਮਿਕ ਨੇ ਜ਼ੋਰ ਲਾ ਲਿਆ ਵੀ ਇਹਨਾਂ ਨੂੰ ਲੜਾਇਆ ਜਾਵੇ ਸੂਬੇ ਜਾਤ ਪਾਤ ਨਾਂ ਦੇ ਕੋਈ ਲੜਿਆ ਤੁਸੀਂ ਸਾਹਮਣੇ ਦੇਖ ਲਓ ਤੁਸੀਂ ਤਾਂ ਰੋਜ਼ ਸਾਡੇ ਨੂੰ ਵੱਧ ਦੇਖਦੇ ਹੋ ਇਹ ਜੋ ਅਸਲ ਇੱਥੇ ਸਾਡੀ ਗੁਰਬਾਣੀ ਦਾ ਬਾਬੇ ਨਾਨਕ ਦਾ ਇੱਥੇ ਰੂਹ ਦੇ ਲੋਕਾਂ ਸਾਨੂੰ ਦਿਖ ਰਹੀ ਹੈ ਅਸਾਂ ਤਾਂ ਉਹ ਦੇਖ ਜੈ ਜੈਕਾਰ ਸਾਡੀ ਹੋਈ ਹੈ ਜੀ ਅਸੀਂ ਅਰਦਾਸ ਕਰਦੇ ਹਾਂ ਇਹ ਵਾਹਿਗੁਰੂ ਇਹ ਸਭ ਦੀ ਸਭ ਨੂੰ ਸਮਰਤੀ ਬਖਸ਼ੇ ਇਹ ਜਿਹੜੇ ਸਿਆਸੀ ਲੀਡਰਾਂ ਨੂੰ ਵੀ ਜਿਹੜੇ ਗੰਦੇ ਕਾਨੂੰਨ ਆਉਂਦੇ ਆ ਜਿਹੜੇ ਤੁਸੀਂ ਕਹਿੰਦੇ ਇੱਥੇ ਗੰਦ ਪਾਉਂਦੇ ਉਹਨਾਂ ਨੂੰ ਵੀ ਸਮਰਤ ਬਖਸ਼ੇ ਇਹ ਰਲ ਮਿਲ ਕੇ ਪਿਆਰ ਸਤਿਕਾਰ ਲੋਕ ਰਹਿਣ
ਤੇ ਇੱਜ਼ਤ ਨਾਲ ਰਹਿਣਾ, ਆਪਾਂ ਤਰੱਕੀ ਕਰੀਏ, ਖੁਸ਼ ਰਹੀਏ। ਹਾਂਜੀ, ਤੁਸੀਂ ਕਾਨੂੰਨੀ ਮਾਹਿਰ ਹੋ, ਕਿੱਦਾਂ ਲੱਗ ਰਿਹਾ ਜੋ ਸਰਕਾਰ ਨੇ ਕਾਨੂੰਨ ਬਣਾਏ ਨੇ, ਇਹਨਾਂ ਬਾਰੇ ਕੀ ਕਹਿੰਗੇ ਹੋ? ਇੱਕ ਸੈਂਟਰ ਸਰਕਾਰ ਕੋਲ ਇਹ ਕਾਨੂੰਨ ਬਣਾਉਣ ਦਾ ਅਧਿਕਾਰ ਹੈ, ਕਿੱਦਾਂ ਲੱਗ ਰਿਹਾ? ਨੋ, ਬਿਲਕੁਲ ਨਹੀਂ ਹੈਗਾ ਅਧਿਕਾਰ ਹੈ। ਜੇ ਉਹਨਾਂ ਨੇ ਕਾਨੂੰਨ ਬਣਾਤਾ, ਤੁਸੀਂ ਦੇਖਿਆ ਲਾਸਟ ਵੀਕ ਸੁਪਰੀਮ ਕੋਰਟ ਦੀ ਡਾਇਰੈਕਸ਼ਨ ਆਈ ਹੈ ਇੱਕ ਸੈਂਟਰ ਨੂੰ, ਅਜੇ ਆਰਡਰ ਨਹੀਂ ਕੀਤਾ ਉਹਨਾਂ ਨੇ ਵੀ ਤੁਸੀਂ ਕੀ, ਅਸੀਂ ਜਦੋਂ ਤੱਕ ਕਿ ਤੁਸੀਂ ਥੋੜ੍ਹਾ ਨਹੀਂ ਰੌਲਾ ਨਿਬੜਦਾ ਇਹ ਕਾਨੂੰਨਾਂ ਵਿੱਚ ਝਗੜਿਆਂ ਦਾ, ਤੁਸੀਂ ਇਹ ਕਾਨੂੰਨਾਂ ਨੂੰ ਰੱਦ ਕਰਕੇ ਪਿੱਛੇ ਰੱਖ ਦਿਓ। ਸਰਕਾਰ ਨੂੰ ਸੁਜੈਸ਼ਨ ਦਿੱਤੀ ਹੈ ਅਤੇ ਡੇਟ ਅੱਗੇ ਪਈ ਹੋਈ ਹੈ। ਸੋ ਕਾਨੂੰਨੀ ਤਾਂ ਇਹ ਹੈ, ਕਾਨੂੰਨੀ ਤੌਰ 'ਤੇ ਸਭ ਕੁਝ ਜਾਇਜ਼ ਹੈ ਜੋ ਸਾਡੇ ਜ਼ਿਮੀਂਦਾਰ ਮੰਗਦੇ ਆ। ਕੌਣ ਫੈਕਟਡ ਹੁੰਦਾ? ਜਿਹੜੇ ਬੰਦੇ ਲੋੜ ਹੈ ਉਹਨੂੰ ਪਤਾ ਮੈਂ ਪਾਣੀ ਪੀਣਾ, ਰੋਟੀ ਖਾਣੀ ਆ, ਤੁਸੀਂ ਨਹੀਂ ਮੈਨੂੰ ਪਾਣੀ ਦੀ ਪਿਆ ਲੱਗੀ ਹੈ ਤੱਕਣਾ, ਤੁਸੀਂ ਮੈਨੂੰ ਦਾਰੂ ਪਿਲਾਈ ਜਾਂਦੇ ਹੋ, ਮੈਂ ਕਿੱਦਾਂ ਪੀਲੂੰਗਾ ਜੀ? ਉਹ ਸਾਡਾ ਉਹ ਕਾਨੂੰਨ ਹੈ, ਸਾਨੂੰ ਤੱਕਣਾ ਦਾਰੂ ਬਣਾਉਣਾ ਚਾਹੁੰਦੇ ਆ, ਅਸੀਂ ਪਾਣੀ ਪੀਣਾ ਚਾਹੁੰਦੇ ਹਾਂ, ਸਾਨੂੰ ਨਹੀਂ ਹਾਜ਼ਮ ਹੁੰਦੀਆਂ ਚੀਜ਼ਾਂ ਉਹ, ਅਸੀਂ ਖੁਦ ਬਰਦਾਸ਼ਤ ਕਰ ਰਹੇ ਚੀਜ਼ਾਂ ਨੂੰ। ਸੋ ਬੇਨਤੀ ਹੈ ਇਹ ਸਰਕਾਰ ਨੂੰ ਅਤੇ ਜਿਹੜੇ ਸਿਰ ਫਿਰੇ ਲੋਕਾਂ ਨੂੰ ਜਿਹੜੇ ਇਹਦੇ ਖਿਲਾਫ ਪ੍ਰੋਪਗੈਂਡਾ ਕਰਦੇ ਆ, ਇੱਕ ਜਗ੍ਹਾ ਬਹਿ ਕੇ ਪਿਆਰ ਸਤਿਕਾਰ ਨਾਲ ਆਪਾਂ ਇਸ ਸਮੱਸਿਆ ਦਾ ਹੱਲ ਲੱਭ। ਕੋਈ ਦੁਨੀਆਂ 'ਚ ਚੀਜ਼ ਜਿਹੜੀ ਹੱਲ ਨਾ ਹੋਵੇ, ਜੋ ਕਿ ਕਤਲ ਕੇਸ ਹੁੰਦੇ ਨੇ, ਮੀਆਂ ਬੀਬੀ ਦੇ ਝਗੜੇ ਹੁੰਦੇ ਨੇ, ਜ਼ਮੀਨਾਂ ਝਗੜੇ ਹੁੰਦੇ ਨੇ, ਉਹ ਭਾਈਆਂ ਦੇ ਫੈਸਲੇ ਹੁੰਦੇ ਨੇ, ਕਿਵੇਂ ਪਿੱਛੇ ਕੱਢੀਆਂ ਜਾਂਦੀਆਂ ਨੇ। ਸੋ ਬਹਿ ਕੇ ਹੱਲ, ਪਰ ਨੀਤ ਸਾਫ਼ ਹੋਣੀ ਚਾਹੀਦੀ ਹੈ, ਜੇ ਨੀਤ ਮਾੜੀ ਆ ਫਿਰ ਨਹੀਂ ਕੁਛ ਹੁੰਦਾ। ਬੀਜੇਪੀ ਦੇ ਆਗੂ ਨੇ ਜੋ ਆ ਮੋਦੀ ਭਗਤ ਨੇ ਉਹ ਕਹਿ ਰਹੇ ਨੇ ਮੋਦੀ ਸਾਹਿਬ ਨੇ ਜਿਹੜਾ ਕਾਨੂੰਨ ਲਿਆਂਦਾ ਉਹ ਕਦੇ ਰੱਦ ਨਹੀਂ ਕਰਿਆ, ਉਹਨਾਂ ਦਾ ਫੈਸਲਾ ਅਟੱਲ ਹੈ, ਮੋਦੀ ਤੋਂ ਹੈ ਤੋਂ ਮੁਮਕਿਨ ਹੈ, ਕੀ ਕਹਿੰਦੇ ਸਰ? ਤੁਹਾਨੂੰ ਪਹਿਲਾਂ ਬੇਨਤੀ ਕੀਤੀ ਹੈ, ਮੁਗਲਾਂ ਤੋਂ ਵੱਡਾ ਜ਼ਾਲਮ ਕੋਈ ਨਹੀਂ, ਉਹ ਤਾਂ ਜ਼ਾਲਮ ਕੋਈ ਨਾ, ਉਦੋਂ ਹੁਣ ਤਾਂ ਡੈਮੋਕ੍ਰੇਸੀ ਹੈ, ਉਹ ਨਹੀਂ ਰਹੇ ਇੱਥੇ, ਅੰਗਰੇਜ਼ਾਂ ਨੇ ਸਾਰੇ ਤਖਤੇ 'ਤੇ ਰਾਜ ਕੀਤਾ, ਉਹ ਨਹੀਂ ਰਹੇ ਇੱਥੇ। ਇਹ ਕੀ ਚੀਜ਼ ਨੇ? ਇਹ ਭੁਲੇਖਾ ਹੈ, ਹੰਕਾਰ ਦਾ ਸਿਰ ਨੀਵਾਂ ਹੁੰਦਾ ਹੈ, ਹੰਕਾਰ ਟੁੱਟੂਗਾ ਕਿਸੇ ਦਾ ਵੀ ਹੈ। ਜੀ, ਵਾਹਿਗੁਰੂ ਜੀ। ਹਾਂਜੀ, ਇਹ ਸਨ ਸਾਡੇ ਬਜ਼ੁਰਗ ਜੋ ਕਿ ਪਟਿਆਲੇ ਜ਼ਿਲ੍ਹੇ ਤੋਂ ਪਹੁੰਚੇ ਨੇ, ਸਾਈਕਲਾਂ 'ਤੇ ਇੱਥੇ ਪਹੁੰਚੇ ਨੇ, ਦੋ ਦਿਨਾਂ ਦੇ ਵਿੱਚ ਦਿੱਲੀ ਸੰਘਰਸ਼ ਦੇ ਵਿੱਚ ਆਪਣੀ ਹਾਜ਼ਰੀ ਲਵਾਈ ਆ, ਦੋ ਦਿਨਾਂ ਦੇ ਵਿੱਚ ਸਾਈਕਲਾਂ 'ਤੇ ਇੱਥੇ ਪਹੁੰਚੇ ਨੇ। ਇਹਨਾਂ ਦਾ ਕਹਿਣਾ ਹੈ ਕਿ ਇੱਥੇ ਔਰੰਗਜ਼ੇਬ ਵਰਗੇ ਨਹੀਂ ਰਹੇ, ਅੰਗਰੇਜ਼ ਨਹੀਂ ਰਹੇ, ਤਾਂ ਮੋਦੀ ਕੀ ਚੀਜ਼ ਹੈ, ਇਹ ਕਾਲੇ ਕਾਨੂੰਨ ਰੱਦ ਕਰਨੇ ਹੀ ਪੈਣਗੇ। ਲੋਕ ਰਾਜ ਮੂਹਰੇ ਕੋਈ ਨਹੀਂ ਅੜਦਾ, ਵੱਡੀਆਂ ਵੱਡੀਆਂ ਤਾਕਤਾਂ ਲਹਿਰਾਂ ਅੱਗੇ ਢੇਰ ਹੋ ਜਾਂਦੀਆਂ ਨੇ, ਕਾਲੇ ਕਾਨੂੰਨ ਰੱਦ ਕਰਨੇ ਹੀ ਪੈਣੇ, ਅਤੇ ਕਾਲੇ ਕਾਨੂੰਨ ਰੱਦ ਕਰਵਾ ਕੇ ਕਿਸਾਨ ਇੱਥੋਂ ਵਾਪਸ ਜਾਣਗੇ। ਕੈਮਰਾਮੈਨ ਮੰਗੇ ਦੇ ਨਾਲ ਮਨਵਿੰਦਰ ਸਿੰਘ ਟਿਵਾਣਾ, ਪੰਜਾਬੀ ਲੋਕ ਚੈਨਲ, ਕੁੰਡਲੀ ਬਾਰਡਰ, ਦਿੱਲੀ।